अस्सलाम वालेकुम। बिहाड़ी गोट फार्म मोहम्मद शाहद। हाँ जी वीरो, की हाल है? ठीक हो? अच्छा वीरो, जिस तरह के तुहानू पता वा कि हुण मौसम बड़ी स्पीड दे नाल चेंज होना वा, ते बड़े दोस्त न जिहड़ा है ना, सब तो ज़्यादा जिहड़ा इस टाइम मसला जिहड़ा बन रहा वा, ते मैनू दोस्तां दे मैसेज भी आए हैगे आ WhatsApp ते और जिन्हां ने गलत ट्रीटमेंट करते हुए जिहड़े ना अपने जानवर ज़ाया भी कीते आ। ते मसला की है वा वो भी मैं दोस्तां नूं दस दिना वा। इस टाइम जो सब तो ज़्यादा जिहड़ा मसला आ रहा ना, क्योंकि मौसम चेंज हो रहा वा ते नज़ला ज़ुकाम खांसी ਇਹਦਾ मसला बन रहा वा। ते जिस तरह कि तुसी देख रहे हो वीडियो दे विच, मैं इस टाइम है वां पट्ठां वाले पोर्शन विच खड़ा वां, ते ज़रा इहदे विच चैक कर लवो। कोई भी जानवर ऐसा नहीं होएगा जिहदा तुहानू कोई भी नक वगैरह लिबड़िया होया नज़र आवे, ना कोई खांसी ना कोई नज़ला, किसी किस्म की कोई शिकायत नहीं इन्हां नूं है। ते मैं इन्हां नूं जिहड़ा है वा, जिस तरह कि मैं पहले भी दोस्तां नूं कई दफ़ा मैं दसदा हुन्ना वा कि जदों भी तुहाडे जानवरां नूं मसला बनदा हैगा ना, नज़ला ज़ुकाम या खांसी दा, ते तुसी उहदे विच इन्हां नूं लगाया करो विटामिन AD3, क्योंकि मेरी तो एक रूटीन हैगी आ कि विटामिन AD3 जिहड़ा है ना, उन्होंने तकरीबन महीने बाद जिहड़ा ना लाजमी इन्हां नूं एक शाट जिहड़ा वा देना हुंदा वा। जिहड़ा वड्डा जानवर है, वड्डी बकरी हो गई, उन्होंने जिहड़ा है वा तकरीबन कोई 5 cc, ते छोटे जानवर जिहड़े है उन्होंने 3 cc जिहड़ा वा लगाना हुंदा वा। ते जिस तरह कि सामने तुहाडे पट्ठ खड़ी हैगी आ, जिस तरह ऐ वा और जिस तरह ऐ वा, जिहड़े इस तरह के जानवर जिहड़े है ना, इन्हां नूं तकरीबन 4-4 cc भी तुसी लगा सकते हो। ते मैं अज तुहानू इन्हां दा इलाज जिहड़ा है ना, अगर कोई भी दोस्त किसी भी जगह तो कोई जानवर लैके आंदा वा, चाहे मंडी चो या तुहाडे घर दे जानवर नूं इस तरह का अगर जे कोई मसला बन जांदा वा, ते तुसी उहदे विच किहड़ी चीज़ दा इस्तेमाल करवाना हैगा। अगर तो उन्होंने है वा नज़ला ज़ुकाम खांसी दी प्रॉब्लम आ रही हैगी आ, ते तुसी उन्होंने जिहड़ा है वा सब तो पहला शाट जिहड़ा है वा विटामिन AD3 का देना वा। पहले जिहड़ा है तुसी चैक कर लियो कि अगर तो है बुखार, ठीक है, फिर नाल तुसी बुखार का भी इसदी ट्रीटमेंट करनी है। बुखार वास्ते जिस तरह के मुख्तलिफ चीज़ां है वा दोस्त इस्तेमाल करते, कोई पैनाडाल इस्तेमाल करदा, कोई कालपोल का सीरप हो गया, या इंजैक्शन जिस तरह प्रोफीनोल और कीटोजैक्ट वगैरह है वा। कीटोजैक्ट दे विच प्रोफीनोल ही है वा। ते अगर तो जानवर नूं बुखार होवे ते तुसी बुखार दी जिहड़ी है वा ट्रीटमेंट किस तरह करनी हैगी आ, इन्हां नूं तुसी बुखार दी एक डोज ही लगानी आ। ते एंटीबायोटिक जिहड़ा है वा तुसी जदों नज़ला ज़ुकाम खांसी जदों भी होवे, ते वो तुसी इहनूं एंटीबायोटिक जिहड़ा है ऑक्सीटेट्रासाइक्लिन, जिहड़ा इस टाइम रैजोमाइसिन के नाम तो भी आ रहा वा, ते इहदे विच ऑक्सीटेट्रासाइक्लिन हुंदी आ। ते मैं जिहड़ी इस्तेमाल करदा हैगा वा वो है वा 5% ऑक्सीटेट्रासाइक्लिन, जिहड़ी मैं इस्तेमाल करदा हुन्ना वा। 5% वाली जिहड़ी ना वो इस्तेमाल करी दी है। बड़ियां बकरियां जिहड़ियां उन्हां च अगर जे इस्तेमाल करिए तो 20% भी कर लई दी आ। अक्सरीयत जिहड़ी है ना 5% जिहड़ी है वा वो इस्तेमाल करी दी आ। ते जदों भी विटामिन AD3 जदों तुसी लगाना वा, विटामिन AD3 का शाट जिहड़ा वा एक ही तुसी देना वा। अगर मिसाल के तौर पर तुसी अज इन्हां दा इलाज कीता है ना, ते उहदे विच तुसी इन्हां नूं विटामिन AD3 जिहड़ा है वा एक दिन लगाओ, ते बाकी जिहड़ा एंटीबायोटिक है ऑक्सीटेट्रासाइक्लिन जिहड़ा है वा ओहदा वो जिहड़ा है तकरीबन तुसी कोई
3 ਤੋਂ 5 ਦਿਨ ਪੂਰੇ ਕਰ ਦਿਓ। ਇਨਸ਼ਾਅੱਲਾ ਤੁਹਾਡੀ ਟ੍ਰੀਟਮੈਂਟ ਕਰਦਿਆਂ ਜਿਹੜਾ ਹੈ ਨਾ ਜਾਨਵਰ ਜਿਹੜਾ ਰਿਕਵਰ ਹੋ ਜਾਏਗਾ। ਨਜ਼ਲਾ ਹੋਵੇ, ਜ਼ੁਕਾਮ, ਖਾਂਸੀ, ਇਹਨਾਂ ਚੀਜ਼ਾਂ ਤੋਂ ਬਿਲਕੁਲ ਪਾਕ ਹੋ ਜਾਏਗਾ। ਕਿਸੇ ਕਿਸਮ ਦੀ ਕੋਈ ਟੈਨਸ਼ਨ ਨਹੀਂ ਬਣੇਗੀ। ਅੱਛਾ, ਹੁਣ ਮੈਂ ਤੁਹਾਨੂੰ ਗੱਲ ਦੱਸਦਾ ਕਿ ਮੈਨੂੰ ਜਿਹੜੇ ਦੋਸਤਾਂ ਦੀ ਜਿਹੜੀ ਕੰਪਲੇਨ ਆਈ ਆ, ਨਜ਼ਲਾ ਜ਼ੁਕਾਮ ਹੋਇਆ ਤੇ ਕਿਸੇ ਵੀ ਡਾਕਟਰ ਨੂੰ ਬੁਲਾਇਆ ਤੇ ਉਹਨਾਂ ਨੇ ਕੀ ਕੀਤਾ ਜੀ, ਇਹਨੂੰ ਜੀ ਨਮੂਨੀਆ ਹੋ ਗਿਆ। ਦੇਖੋ ਦੋਸਤੋ, ਇੱਕ ਚੀਜ਼ ਜਿਹੜੀ ਹੈ ਨਾ ਤੁਹਾਨੂੰ ਸਮਝਣੀ ਪੈਣੀ ਆ। ਨਮੂਨੀਆ ਜਿਹੜਾ ਨਾ ਐਵੇਂ ਨਹੀਂ ਹੋ ਜਾਂਦਾ ਹੈਗਾ ਕਿ ਅੱਜ ਨਜ਼ਲਾ ਜ਼ੁਕਾਮ ਹੋਇਆ ਤੇ ਤੁਸੀਂ 2 ਦਿਨ ਠਹਿਰ ਕੇ ਉਹਦੀ ਟ੍ਰੀਟਮੈਂਟ ਕੀਤੀ ਤੇ ਤੁਸੀਂ ਕਹੋ ਕਿ ਇਹਨੂੰ ਨਮੂਨੀਆ ਹੋ ਗਿਆ। ਨਮੂਨੀਆ ਕੋਈ ਐਵੇਂ ਕੋਈ ਭੱਜ ਕੇ ਨਹੀਂ ਆ ਜਾਂਦਾ ਹੈਗਾ, ਠੀਕ ਹੈ। ਜਿੱਥੇ ਤੁਹਾਡੀ ਖੁਰਾਕ ਵਗੈਰਾ ਜਦੋਂ ਬਿਹਤਰ ਹੁੰਦੀ ਆ, ਉੱਥੇ ਨਮੂਨੀਆ ਇੰਨੀ ਛੇਤੀ ਆਉਂਦਾ ਵੀ ਨਹੀਂ ਹੈ। ਨਮੂਨੀਆ ਨਾਲੇ ਅਕਸਰ ਜਿਹੜਾ ਵੀ ਜਦੋਂ ਵੀ ਮਸਲਾ ਬਣੇਗਾ ਉਹ ਛੋਟੇ ਬੱਚਿਆਂ ਵਿੱਚ ਬਣੇਗਾ, ਵੱਡੀ ਬੱਕਰੀ 'ਚ ਬਹੁਤ ਕੰਮ ਬਣਦਾ। ਹਾਂ, ਕੋਈ ਐਡਾ ਹੀ ਕੋਈ ਬੰਦਾ ਲਾਗਰਜ਼ ਹੋਵੇ, ਠੀਕ ਹੈ, ਜਿਹਨੂੰ ਕਿਸੇ ਚੀਜ਼ ਦਾ ਪਤਾ ਹੀ ਨਾ ਹੋਵੇ ਤੇ ਉਹ ਬਣ ਜਾਵੇ ਤੇ ਮੈਂ ਨਹੀਂ ਕੁਝ ਕਹਿ ਸਕਦਾ। ਜਿਸ ਤਰ੍ਹਾਂ ਕਿ ਪੱਠਾਂ ਤੁਹਾਡੇ ਸਾਹਮਣੇ ਖੜੀਆਂ ਵਾ, ਕੋਈ ਤਕਰੀਬਨ ਇਹਨਾਂ ਦੀ ਏਜ ਹੈ ਕੋਈ 10-10 ਮਹੀਨੇ ਹੈ ਵਾ ਤਕਰੀਬਨ, ਕੋਈ 2-4 ਕੋਈ 10 ਦਿਨ ਉੱਪਰ ਥੱਲੇ ਹੋ ਸਕਦੇ ਆ, ਤੇ ਵਿੱਚ ਇਹਦੇ ਛੋਟੀਆਂ ਪੱਠਾਂ ਵੀ ਖੜੀਆਂ ਵਾ। ਤੇ ਇਸ ਉਮਰ ਦੇ ਵਿੱਚ ਜਾ ਕੇ ਜੇ ਤੁਸੀਂ ਕਹੋ ਕਿ ਐਵੇਂ ਜਲਦੀ ਨਮੂਨੀਆ ਹੋ ਜਾਏਗਾ, ਨਹੀਂ। ਉਹ ਵਜ੍ਹਾ ਕਿਉਂਕਿ ਜਦੋਂ ਇਹਨਾਂ ਦੀ ਖੁਰਾਕ ਜਦੋਂ ਜ਼ਬਰਦਸਤ ਹੋਏਗੀ ਤੇ ਛੇਤੀ ਕਿਤੇ ਜਿਹੜਾ ਨਮੂਨੀਆ ਜਿਹੜਾ ਉਹ ਲਾਗੇ ਨਹੀਂ ਆਏਗਾ। ਸਭ ਤੋਂ ਪਹਿਲੇ ਜੋ ਵੀ ਹੋਏਗਾ, ਮੌਸਮ ਚੇਂਜ ਹੋ ਰਿਹਾ, ਨਜ਼ਲਾ ਜ਼ੁਕਾਮ, ਖਾਂਸੀ ਦਾ ਹੀ ਮਸਲਾ ਇਹਨਾਂ ਨੂੰ ਬਣਨਾ ਵਾ, ਤੇ ਉਹਦੀ ਜਿਹੜੀ ਮੈਂ ਤੁਹਾਨੂੰ ਟ੍ਰੀਟਮੈਂਟ ਜਿਹੜੀ ਉਹ ਮੈਂ ਤੁਹਾਨੂੰ ਦੱਸ ਦਿੱਤੀ ਆ। ਇਸ ਤਰ੍ਹਾਂ ਤੁਸੀਂ ਉਹਨਾਂ ਨੂੰ ਕਰ ਲਿਆ ਕਰੋ। ਤੇ ਔਰ ਜਿਹੜੇ ਦੋਸਤਾਂ ਦੀ ਮੈਨੂੰ ਕਾਲ ਆਈ ਹੈਗੀ ਆ WhatsApp 'ਤੇ, ਅਗਰ ਜੇ ਕੋਈ ਦੋਸਤ ਪਰਸਨਲ ਵਿੱਚ ਆ ਕੇ ਮੇਰੇ ਕੋਲ ਉਹਨਾਂ ਦੇ ਮੈਸੇਜ ਜਾਂ ਕੋਈ ਚੀਜ਼ ਅਗਰ ਜੇ ਕੋਈ ਲੈਣਾ ਚਾਹਵੇ ਤਾਂ ਮੈਂ ਉਹਨਾਂ ਨੂੰ ਦੇ ਵੀ ਸਕਦਾ ਹੈਗਾ ਵਾਂ, ਜਿਹੜੀ ਮੈਨੂੰ ਕਾਲਾਂ ਜਿਹੜੀਆਂ ਆਈਆਂ। ਅੱਛਾ, ਜਦੋਂ ਕੋਈ ਇਹ ਮਸਲਾ ਬਣਿਆ ਵਾ, ਡਾਕਟਰ ਆਇਆ ਜਾਂ ਉਹਨਾਂ ਨੇ ਆਪ ਕੋਈ ਵੀ ਟ੍ਰੀਟਮੈਂਟ ਕੀਤੀ ਆ, ਸਭ ਤੋਂ ਪਹਿਲੇ ਜਿਹੜਾ ਹੈ ਉਹਨਾਂ ਨੇ ਸਖਤ ਐਂਟੀਬਾਇਓਟਿਕ ਹੈ ਵਾ, ਜਿਸ ਤਰ੍ਹਾਂ ਕਿ ਟੈਲੋਸਿਨ ਜਿਹੜਾ ਹੈ ਕਈ ਕੰਪੋਜੀਸ਼ਨ ਵਿੱਚ ਆਉਂਦਾ। ਟੈਲੋਸਿਨ ਜੈਂਟਾ ਵੀ ਹੁੰਦਾ ਵਾ, ਟੈਲੋਸਿਨ ਜੈਂਟਾ ਔਰ ਸਟੀਰਾਇਡ ਜਿਹੜਾ ਹੈ ਡੈਕਸਾਮੈਥਾਸੋਨ, ਇਸ 3 ਕੰਬੀਨੇਸ਼ਨ ਵਿੱਚ ਵੀ ਆਉਂਦਾ ਵਾ। ਤੇ ਜਿਹੜਾ ਹੈ ਨਾ ਡੈਕਸਾ ਔਰ ਜੈਂਟਾਮਾਈਸੀਨ ਤੇ ਜਿਹੜਾ ਹੈ ਟੈਲੋਸਿਨ, ਇਹਦਾ ਘੱਟ ਰਿਐਕਸ਼ਨ ਆ। ਜਿੱਥੇ ਹੈ ਨਾ ਕੱਲੀ ਟੈਲੋਸਿਨ ਵਗੈਰਾ ਜਿਹੜੀ ਹੈ ਵਾ, ਉਹ ਕਈ ਦਵਾਈਆਂ ਦੇ ਨਾਮ ਤੋਂ ਇਹ ਦਵਾਈ ਜਿਹੜੀ ਹੈ ਵਾ ਉਹ ਬਣੀ ਹੋਈ ਆ। ਤੇ ਉਹਦੇ ਵਿੱਚ ਜਿਹੜਾ ਹੈ ਤੁਸੀਂ ਜਦੋਂ ਵੀ ਟ੍ਰੀਟਮੈਂਟ ਜਦੋਂ ਵੀ ਕਰਨੀ ਹੈ, ਟੈਲੋਸਿਨ ਜਿਹੜੀ ਹੈ ਵਾ ਉਹ ਤੁਸੀਂ ਕੱਲੀ ਜਿਹੜੀ ਆ ਉਹ ਇਸਤੇਮਾਲ ਨਹੀਂ ਕਰਨੀ ਹੈਗੀ। ਟੈਲੋਸਿਨ ਜਦੋਂ ਵੀ ਤੁਸੀਂ ਕੱਲੀ ਇਸਤੇਮਾਲ ਕਰੋਗੇ ਉਹ ਜਾਨਵਰ ਦਾ ਨੁਕਸਾਨ ਕਰੇਗੀ, ਠੀਕ ਹੈ। ਇਹ ਸਿਰਫ ਜਾਨਵਰ ਦੀ ਕੰਡੀਸ਼ਨ ਜਿਹੜੀ ਹੈ ਵਾ ਉਹ ਦੇਖਣੀ ਪੈਂਦੀ ਆ ਕਿ ਸਿਰਫ ਔਰ ਸਿਰਫ ਜਾਨਵਰ ਦੀ ਜਿਹੜੀ ਹੈ ਵਾ ਕੰਡੀਸ਼ਨ ਜਿਹੜੀ ਹੈ ਵਾ ਉਹ ਦੇਖਣੀ ਪੈਂਦੀ ਆ ਕਿ ਜਾਨਵਰ ਇਸ ਟਾਈਮ ਕਿਸ ਸਟੇਜ 'ਤੇ ਹੈ ਵਾ। ਅਗਰ ਇੱਕ ਜਾਨਵਰ ਨੂੰ ਟੈਲੋਸਿਨ ਦੀ ਜ਼ਰੂਰਤ ਹੀ ਨਹੀਂ ਹੈ ਤੇ ਅਗਰ ਜੇ ਤੁਸੀਂ ਉੱਥੇ ਜਾ ਕੇ ਜਾਨਵਰ ਨੂੰ ਟੈਲੋਸਿਨ ਲਗਾਓਗੇ ਤੇ ਉਹਦਾ ਤੁਸੀਂ ਨੁਕਸਾਨ ਕਰੋਗੇ। ਨੁਕਸਾਨ ਉਹਦਾ ਕੀ ਹੋਏਗਾ, ਉਹਨੇ ਫ਼ਾਇਦਾ ਕਰਨ ਦੀ ਬਜਾਏ ਜਾਨਵਰ ਜਿਹੜਾ ਅੱਗੇ ਕੋਈ ਮਾੜਾ ਮੋਟਾ ਕੋਈ ਚਾਰਾ ਵਗੈਰਾ ਕਰ ਰਿਹਾ ਵਾ, ਉਹ ਚਾਰਾ ਉਹਨੇ ਬਿਲਕੁਲ ਛੋੜ ਜਾਣਾ ਵਾ, ਔਰ ਚਾਰਾ ਜਿਹੜਾ ਵਾ ਬਿਲਕੁਲ ਉਹਨੇ ਛੋੜ ਜਾਣਾ ਵਾ। ਅਕਸਰ ਜਿਹੜੇ ਦੋਸਤ ਹੈਗੇ ਉਹ ਇਹੀ ਸਮਝਦੇ ਕਿ ਯਾਰ ਅੱਜ ਅਸੀਂ ਪਹਿਲੇ ਦਿਨ ਇਹਦੀ ਟ੍ਰੀਟਮੈਂਟ ਕੀਤੀ ਹੈਗੀ ਆ ਤੇ ਕੋਈ ਨਹੀਂ, ਆਸਤਾ ਜਿਹੜਾ ਹੈ ਵਾ ਉਹ ਬਿਹਤਰ ਹੋ ਜਾਏਗਾ ਜਾਨਵਰ। ਤੇ ਉਹ ਬਿਹਤਰ ਹੋਣ ਦੀ ਬਜਾਏ ਜਿਹੜਾ ਉਹ ਜਾਨਵਰ ਜ਼ਿਆਦਾ ਹੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਵਾ, ਢਿੱਲਾ ਹੋਣਾ ਸ਼ੁਰੂ ਹੋ ਜਾਂਦਾ ਵਾ, ਜਿਹਦੀ ਵਜ੍ਹਾ ਤੋਂ ਜਦੋਂ ਲਗਾਤਾਰ ਜਦੋਂ ਉਹ ਲਗਾਉਂਦੇ, ਕਈ ਦੋਸਤ ਇਸ ਤਰ੍ਹਾਂ ਕਰਦੇ ਆ ਕਿ ਡੋਜ਼ ਉੱਪਰ ਜੋ ਰਿਕਮੈਂਡ ਕੀਤੀ ਹੋਈ ਆ ਕੰਪਨੀ ਨੇ ਉਸ ਤੋਂ ਜ਼ਿਆਦਾ ਜਦੋਂ ਲਗਾਉਂਦੇ ਆ ਤੇ ਇੱਕ ਤੋਂ ਦੂਸਰੀ ਡੋਜ਼ ਵਿੱਚ ਹੀ ਜਿਹੜਾ ਜਾਨਵਰ ਜਿਹੜਾ ਵਾ ਬਿਲਕੁਲ ਖਾਣਾ ਪੀਣਾ ਛੋੜ ਜਾਂਦਾ ਵਾ ਤੇ ਉਸ ਤੋਂ ਬਾਅਦ ਉਹ ਐਕਸਪਾਇਰ ਵੀ ਹੋ ਜਾਂਦਾ ਵਾ। ਇਸ ਤਰ੍ਹਾਂ ਕਿ ਜਿਸ ਤਰ੍ਹਾਂ ਮੈਨੂੰ 1-2 ਦੋਸਤਾਂ ਦੇ ਮੈਸੇਜ ਵੀ ਆਏ ਹੈਗੇ ਔਰ ਉਹਨਾਂ ਨੇ ਮੈਨੂੰ ਤਸਵੀਰਾਂ ਵੀ ਭੇਜੀਆਂ ਜਿਹੜਾ ਇਹ ਬੱਕਰੀਆਂ ਨਾਲ ਇਹ ਇਸ਼ੂ ਬਣਿਆ। ਜਦੋਂ ਹਲਕਾ ਫੁਲਕਾ ਨਜ਼ਲਾ ਜ਼ੁਕਾਮ ਖਾਂਸੀ ਹੋਇਆ ਵਾ ਤੇ ਉਹਨਾਂ ਨੇ ਜਿਹੜਾ ਹੈ ਇਕੱਲੀ ਟੈਲੋਸਿਨ ਔਰ ਨਾਲ ਬੁਖਾਰ ਵਾਸਤੇ ਕੋਈ ਵੀ ਚੀਜ਼ ਇਸਤੇਮਾਲ ਕੀਤੀ ਆ, ਕਿਉਂਕਿ ਐਂਟੀਬਾਇਓਟਿਕ ਜਿਹੜਾ ਟੈਲੋਸਿਨ ਹੈਗਾ ਇਹ ਬਹੁਤ ਸਖਤ ਹੈ ਵਾ। ਤੇ ਕਈ ਦੋਸਤ ਜਿਹੜੇ ਐਵੇਂ ਮਾੜਾ ਜਿਹਾ ਮਸਲਾ ਬਣਿਆ ਤਾਂ ਟੈਲੋਸਿਨ ਨੂੰ ਇਸਤੇਮਾਲ ਕਰ ਲੈਂਦੇ ਹੈਗੇ। ਟੈਲੋਸਿਨ ਜਿਹੜਾ ਵਾ ਉਹ ਇੰਨੀ ਛੇਤੀ ਆਪਣੇ ਜਾਨਵਰਾਂ ਵਿੱਚ ਇਸਤੇਮਾਲ ਨਾ ਕਰਿਆ ਕਰੋ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲੇ ਦੱਸਿਆ, ਸਭ ਤੋਂ ਪਹਿਲੇ ਜਿਹੜੀ ਹੈ ਉਹ ਜਾਨਵਰ ਦੀ ਕੰਡੀਸ਼ਨ ਜਿਹੜੀ ਹੈ ਵਾ
ਉਹ ਦੇਖਣੀ ਪੈਂਦੀ ਆ ਕਿ ਇਹਨੂੰ ਵਾਕਈ ਹੀ ਟੈਲੋਸਿਨ ਦੀ ਜ਼ਰੂਰਤ ਹੈ ਵੀ ਆ ਜਾਂ ਨਹੀਂ ਹੈ। ਐਵੇਂ ਬਿਲਾ ਵਜ੍ਹਾ ਜਦੋਂ ਤੁਸੀਂ ਇਹਨੂੰ ਇਸਤੇਮਾਲ ਕਰਵਾਓਗੇ ਤੇ ਉੱਥੇ ਤੁਸੀਂ ਨੁਕਸਾਨ ਕਰੋਗੇ, ਕਿਉਂਕਿ ਇਹ ਐਂਟੀਬਾਇਓਟਿਕ ਅਸੀਂ ਪਹਿਲੇ ਕਾਫੀ ਅਸੀਂ ਇਸਤੇਮਾਲ ਕਰਦੇ ਰਹੇ, ਇਹਨੂੰ ਆਸਾ ਅਸੀਂ ਇਹਨੂੰ ਛੋੜਿਆ ਕਿਉਂਕਿ ਇਹਦੇ ਸਾਈਡ ਇਫੈਕਟ ਇਹਦੇ ਕਾਫੀ ਇਹਦੇ ਹੈ ਵਾ। ਇਹ ਉਦੋਂ ਇਸਤੇਮਾਲ ਕਰੀਦਾ ਵਾ ਜਦੋਂ ਤੁਹਾਨੂੰ ਪਤਾ ਕਿ ਹੁਣ ਜਾਨਵਰ ਬਿਲਕੁਲ ਇਹਦੇ ਫੇਫੜੇ ਜਿਹੜੇ ਆ ਫੇਫੜਿਆਂ 'ਤੇ ਵੀ ਬਿਲਕੁਲ ਫਾਰਗ ਹੋ ਚੁੱਕੇ ਹੈਗੇ ਆ, ਉੱਥੇ ਟੈਲੋਸਿਨ ਜਿਹੜਾ ਵਾ ਫਿਰ ਕੰਮ ਕਰਦਾ ਵਾ। ਐਵੇਂ ਬਿਲਾ ਵਜ੍ਹਾ ਜਦੋਂ ਵੀ ਤੁਸੀਂ ਟੈਲੋਸਿਨ ਦਾ ਇਸਤੇਮਾਲ ਕਰਵਾਓਗੇ ਤੇ ਇਹਦਾ ਕਾਫੀ ਇਹਦਾ ਨੁਕਸਾਨ ਹੈ। ਹਾਂ, ਜਦੋਂ ਵੀ ਕੋਈ ਇਸ ਤਰ੍ਹਾਂ ਮਸਲਾ ਬਣਦਾ ਹੈਗਾ ਵਾ, ਨਜ਼ਲਾ, ਜ਼ੁਕਾਮ, ਖਾਂਸੀ, ਤੁਸੀਂ ਹਲਕਾ ਜਿਹੜਾ ਕੋਈ ਵੀ ਐਂਟੀਬਾਇਓਟਿਕ ਹੈ ਵਾ ਉਹਨੂੰ ਇਸਤੇਮਾਲ ਕਰਵਾਓ, ਨਾਲ ਵਿਟਾਮਿਨ AD3 ਦਾ ਜਿਹੜਾ ਹੈ ਉਹਦਾ ਸ਼ਾਟ ਲਗਾਓ, ਤੇ ਇਨਸ਼ਾਅੱਲਾ ਦਿਨ ਬਾ ਦਿਨ ਜਿਹੜਾ ਤੁਹਾਨੂੰ ਜਾਨਵਰ ਜਿਹੜਾ ਤੁਸੀਂ 1 ਤੋਂ 2 ਜਦੋਂ ਇਹਨੂੰ ਸ਼ਾਟ ਲਗਾਓਗੇ ਤੇ ਇਨਸ਼ਾਅੱਲਾ ਜਾਨਵਰ ਜਿਹੜਾ ਵਾ ਬਿਲਕੁਲ ਫਿੱਟ ਹੋ ਜਾਏਗਾ। ਜਿਸ ਤਰ੍ਹਾਂ ਕਿ ਇਹ ਹੁਣ ਤੁਸੀਂ ਤਕਰੀਬਨ ਹਰ ਜਾਨਵਰ 'ਤੇ ਮੈਂ ਕੈਮਰਾ ਮਾਰ ਰਿਹਾ ਵਾ, ਤੁਹਾਨੂੰ ਕੋਈ ਐਸਾ ਜਾਨਵਰ ਨਹੀਂ ਨਜ਼ਰ ਆਏਗਾ ਜਿਹਦਾ ਵੀ ਨਜ਼ਲਾ ਜਾਂ ਖਾਂਸੀ ਕਿਸੇ ਵੀ ਜਾਨਵਰ ਨੂੰ ਇਹ ਪ੍ਰੋਬਲਮ ਹੋਵੇ। ਮਾਸ਼ਾਅੱਲਾ ਖੁਰਾਕ ਵੀ ਜਿਹੜੀ ਹੈ ਵਾ ਜ਼ਬਰਦਸਤ ਖਾ ਰਹੇ ਹੈਗੇ ਆ। ਤੇ ਕਿਉਂਕਿ ਕਈਆਂ ਦੋਸਤਾਂ ਨੇ ਅੱਜ ਮੈਨੂੰ ਕਿਹਾ ਸੀ ਕਿ ਸ਼ਾਹਦ ਬਈ ਇਸ ਟਾਪਿਕ 'ਤੇ ਜਿਹੜੀ ਹੈ ਨਾ ਇੱਕ ਵੀਡੀਓ ਬਣਾਓ ਤਫਸੀਲ ਨਾਲ, ਕਿ ਅਗਰ ਕਿਸੇ ਵੀ ਜਾਨਵਰ ਨੂੰ ਇਹ ਮਸਲਾ ਬਣ ਜਾਂਦਾ ਵਾ ਤੇ ਅਸੀਂ ਉਹਨੂੰ ਕਿਹੜੀ ਐਸੀ ਚੀਜ਼ ਹੈਗੀ ਜਿਹਦਾ ਇਸਤੇਮਾਲ ਕਰਵਾਈਏ ਔਰ ਜਿਹਦਾ ਵੀ ਕੋਈ ਨੁਕਸਾਨ ਨਾ ਹੋਵੇ। ਤੇ ਇਹ ਮੇਰੇ ਜਾਨਵਰਾਂ ਨੂੰ ਵਿੱਚ ਅੱਜ ਤੋਂ ਤਕਰੀਬਨ ਹਫ਼ਤਾ ਪਹਿਲੇ 1-2 ਨੂੰ ਮਸਲਾ ਬਣਿਆ ਸੀਗਾ ਇਹ ਨਜ਼ਲਾ, ਜ਼ੁਕਾਮ, ਖਾਂਸੀ ਦਾ, ਤੇ ਮੈਂ ਸਿਰਫ ਔਰ ਸਿਰਫ ਇਹਨਾਂ ਨੂੰ ਜਿਹਨੂੰ ਹੈ ਸੀ ਮਸਲਾ ਉਹਨਾਂ ਨੂੰ ਵਿਟਾਮਿਨ AD3 ਲਗਾਇਆ, ਬਾਕੀ ਜਿਹੜੇ ਹੈ ਸੀ ਉਹਨਾਂ ਨੂੰ ਵੈਸੇ ਹੀ ਉਹਨਾਂ ਨੂੰ ਰਹਿਣ ਦਿੱਤਾ। ਤੇ ਆਹ ਵੇਖ ਲਓ ਹੁਣ ਇਸ ਟਾਈਮ ਤੁਹਾਡੇ ਸਾਹਮਣੇ ਜੋ ਵੀ ਇਹਨਾਂ ਦੀ ਕੰਡੀਸ਼ਨ ਹੈਗੀ ਆ ਮਾਸ਼ਾਅੱਲਾ ਜ਼ਬਰਦਸਤ ਹੈਗੇ ਆ। ਤੇ ਬਾਕੀ ਤੁਸੀਂ ਜਦੋਂ ਵੀ ਮੰਡੀ 'ਚੋਂ ਜਾਂ ਕਿਸੇ ਵੀ ਜਗ੍ਹਾ ਤੋਂ ਇਹ ਜਾਨਵਰ ਲੈ ਕੇ ਆਉਂਦੇ ਹੋ ਤੇ ਇਸ ਚੀਜ਼ ਦਾ ਇਸਤੇਮਾਲ ਕਰਵਾਓ, ਇਨਸ਼ਾਅੱਲਾ ਅੱਲਾ ਖੈਰ ਕਰੇ, ਇਹ ਤੁਹਾਡੀ ਕਾਫੀ ਹੱਦ ਤੱਕ ਜਿਹੜੀ ਪ੍ਰੋਬਲਮ ਜਿਹੜੀ ਆ ਉਹ ਦੂਰ ਹੋ ਜਾਏਗੀ। ਓਕੇ ਜੀ, ਅੱਲਾ ਹਾਫਿਜ਼।